ਹਾਈ ਐਵਰੀਵਨ, ਵੈਲਕਮ ਬੈਕ ਟੂ ਮਾਈ ਯੂਟਿਊਬ ਚੈਨਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਫਰੈਂਡਸ, ਅੱਜ ਦੀ ਵੀਡੀਓ ਬਹੁਤ ਇੰਪੋਰਟੈਂਟ ਹੋਣ ਜਾ ਰਹੀ ਆ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਕਿਵੇਂ ਆਪਾਂ ਡਰਾਈ ਹੇਅਰ ਜਾਣੀ ਕਿ ਫ੍ਰੀਜ਼ੀ ਹੇਅਰ ਨੂੰ ਘਰ ਵਿੱਚ ਹੀ ਕੰਡੀਸ਼ਨਰ ਕਰ ਸਕਦੇ ਹਾਂ। ਫਰੈਂਡਸ, ਜਿਵੇਂ ਕਿ ਹੇਅਰ ਕਲਰ ਕਰਨ ਕਰਕੇ, ਪੋਲਿਊਸ਼ਨ ਦੀ ਵਜ੍ਹਾ ਨਾਲ, ਸਟ੍ਰੈਸ ਕਰਕੇ, ਜਾਂ ਫਿਰ ਆਪਾਂ ਜਦੋਂ ਵਾਰ ਵਾਰ ਸਟ੍ਰੇਟਨਰ ਦਾ ਯੂਜ਼ ਕਰਦੇ ਹਾਂ, ਬਲੋ ਡਰਾਇਰ ਯੂਜ਼ ਕਰਦੇ ਹਾਂ, ਤਾਂ ਸਾਡੇ ਜਿਹੜੇ ਵਾਲ ਨੇ ਉਹ ਡਰਾਈ ਹੋ ਜਾਂਦੇ ਨੇ, ਰੁੱਖੇ ਹੋ ਜਾਂਦੇ ਨੇ, ਉਹਨਾਂ ਦੀ ਜਿਹੜੀ ਸ਼ਾਈਨ ਆ ਉਹ ਚਲੀ ਜਾਂਦੀ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸੂੰਗੀ ਆਪਾਂ ਬਿਨਾਂ ਕਿਸੇ ਕੈਮੀਕਲ ਤੋਂ ਐਲੋਵੀਰਾ ਦੀ ਮਦਦ ਦੇ ਨਾਲ ਕਿਵੇਂ ਆਪਾਂ ਆਪਣੇ ਵਾਲਾਂ ਨੂੰ ਡੀਪ ਕੰਡੀਸ਼ਨਰ ਕਰ ਸਕਦੇ ਹਾਂ, ਤੇ ਜਿਹੜੇ ਸਾਡੇ ਵਾਲ ਨੇ ਉਹ ਬਹੁਤ ਹੀ ਸੌਫਟ ਤੇ ਸ਼ਾਈਨੀ ਹੋ ਜਾਣਗੇ। ਇਸ ਕਰਕੇ ਵੀਡੀਓ ਨੂੰ ਬਿਲਕੁਲ ਸਕਿੱਪ ਨਹੀਂ ਕਰਨਾ, ਐਂਡ ਤੱਕ ਦੇਖਿਓ, ਠੀਕ ਹੈ। ਪੂਰਾ ਮਾਸਕ ਪ੍ਰੋਪਰ ਦੇਖਿਓ ਵੀ ਕਿਵੇਂ ਆਪਾਂ ਮਾਸਕ ਐਲੋਵੀਰਾ ਦਾ ਰੈਡੀ ਕਰਨਾ। ਤੇ ਫਰੈਂਡਸ, ਜੇਕਰ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ, ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੁਹਾਡਾ ਇੱਕ ਇੱਕ ਕੀਤਾ ਲਾਈਕ ਤੇ ਚੈਨਲ ਨੂੰ ਕੀਤਾ ਗਿਆ ਸਬਸਕ੍ਰਾਈਬ ਮੈਨੂੰ ਬਹੁਤ ਮੋਟੀਵੇਟ ਕਰਦਾ। ਫਰੈਂਡਸ, ਐਲੋਵੀਰਾ ਦੇ ਵਿੱਚ ਬਹੁਤ ਭਰਪੂਰ ਮਾਤਰਾ 'ਚ ਵਿਟਾਮਿਨ ਏ, ਸੀ ਐਂਡ ਈ ਮੌਜੂਦ ਹੁੰਦਾ, ਜੋ ਸਾਡੀ ਹੇਅਰ ਗਰੋਥ ਨੂੰ ਪ੍ਰਮੋਟ ਕਰਦਾ ਆ। ਫਰੈਂਡਸ, ਐਲੋਵੀਰਾ ਦੇ ਵਿੱਚ ਵਿਟਾਮਿਨ ਬੀ 12 ਤੇ ਫੋਲਿਕ ਐਸਿਡ ਮੌਜੂਦ ਹੁੰਦੇ ਨੇ, ਜੋ ਸਾਡੀ ਹੇਅਰ ਲੋਸ ਨੂੰ ਰੋਕਦੇ ਨੇ। ਐਲੋਵੀਰਾ ਦੇ ਵਿੱਚ ਮੌਜੂਦ ਐਨਜ਼ਾਈਮਸ ਸਾਡੀ ਡੈਡ ਸਕਿਨ ਸੈਲਸ ਨੂੰ ਵੀ ਰਿਪੇਅਰ ਕਰਦੇ ਨੇ। ਚਲੋ ਫਰੈਂਡਸ, ਇਸ ਡੀਪ ਕੰਡੀਸ਼ਨਿੰਗ ਹੇਅਰ ਮਾਸਕ ਨੂੰ ਬਣਾਉਣਾ ਸ਼ੁਰੂ ਕਰਦੇ ਹਾਂ। ਹਾਂਜੀ ਫਰੈਂਡਸ, ਸਭ ਤੋਂ ਪਹਿਲਾਂ ਆਪਾਂ ਐਲੋਵੀਰਾ ਨੂੰ ਚੰਗੀ ਤਰ੍ਹਾਂ ਵਾਸ਼ ਕਰ ਲੈਣਾ ਆ, ਫਿਰ ਆਪਾਂ ਇਹਦੀ ਜੈਲ ਕੱਢ ਲੈਣੀ ਆ। ਐਲੋਵੀਰਾ ਤੁਸੀਂ ਓਨਾ ਹੀ ਲੈਣਾ ਵਾ ਜਿੰਨਾ ਤੁਹਾਡੇ ਹੇਅਰ ਲੈਂਥ ਤੇ ਯੂਜ਼ ਹੋ ਸਕੇ। ਫਰੈਂਡਸ, ਇਸ ਹੇਅਰ ਮਾਸਕ ਦੇ ਵਿੱਚ ਆਪਾਂ ਕੜੀ ਪੱਤੇ ਦਾ ਵੀ ਯੂਜ਼ ਕਰਾਂਗੇ। ਕੜੀ ਪੱਤਾ ਸਾਡੇ ਵਾਲਾਂ ਲਈ ਬਹੁਤ ਫਾਇਦੇਮੰਦ ਮੰਨਿਆ ਜਾਂਦਾ ਵਾ। ਕੜੀ ਪੱਤੇ ਦੇ ਵਿੱਚ ਬਹੁਤ ਸਾਰੇ ਐਂਟੀਆਕਸੀਡੈਂਟਸ ਹੁੰਦੇ ਨੇ, ਜੋ ਸਾਡੀ ਸਕੈਲਪ ਨੂੰ ਮੋਇਸਚਰਾਈਜ਼ ਕਰਦੇ ਨੇ ਤੇ ਸਾਡੇ ਵਾਲਾਂ ਨੂੰ ਡੈਂਡਰਫ ਤੋਂ ਬਚਾ ਕੇ ਰੱਖਦੇ ਨੇ। ਫਰੈਂਡਸ, ਆਪਾਂ ਇਹਨੂੰ ਚੰਗੀ ਤਰ੍ਹਾਂ ਵਾਸ਼ ਕਰਨ ਤੋਂ ਬਾਅਦ ਆਪਾਂ ਇਹਦੇ ਪੱਤੇ ਤੋੜ ਲੈਣੇ ਆ, ਤੇ ਫਿਰ ਆਪਾਂ ਇਹਨੂੰ ਮਿਕਸੀ 'ਚ ਪਾ ਕੇ ਗ੍ਰਾਇੰਡ ਕਰ ਲੈਣਾ। ਥੋੜ੍ਹਾ ਜਿਹਾ ਪਾਣੀ ਪਾ ਕੇ ਆਪਣੇ ਕੋਲ ਜੂਸ ਦੇ ਵਾਂਗੂ ਤਿਆਰ ਹੋ ਜੂਗਾ, ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਫਿਰ ਆਪਾਂ ਇਹਨੂੰ ਛਾਣ ਲੈਣਾ, ਇਹਦਾ ਜੂਸ ਅਲੱਗ ਕੱਢ ਲੈਣਾ ਆ। ਫਰੈਂਡਸ, ਆਪਾਂ ਐਲੋਵੀਰਾ ਦੀ ਜਿਹੜੀ ਜੈਲ ਕੱਢੀ ਹੋਈ ਸੀ ਉਹਨੂੰ ਵੀ ਇੱਦਾਂ ਹੀ ਗ੍ਰਾਇੰਡ ਕਰ ਲੈਣਾ, ਉਹ ਆਪਣੇ ਕੋਲ ਇੱਕ ਜੂਸ ਦੀ ਤਰ੍ਹਾਂ ਤਿਆਰ ਹੋ ਜੂਗੀ। ਹਾਂਜੀ ਫਰੈਂਡਸ, ਸਾਰੀਆਂ ਚੀਜ਼ਾਂ ਆਪਾਂ ਰੈਡੀ ਕਰ ਲਈਆਂ ਸੀ ਇਸ ਹੇਅਰ ਮਾਸਕ ਦੇ ਲਈ। ਸਭ ਤੋਂ ਪਹਿਲਾਂ ਆਪਾਂ ਬਾਊਲ ਦੇ ਵਿੱਚ ਐਲੋਵੀਰਾ ਜੈਲ ਪਾਵਾਂਗੇ ਗ੍ਰਾਇੰਡ ਕਰੀ ਹੋਈ, ਤੇ ਉਸ ਤੋਂ ਬਾਅਦ ਆਪਾਂ ਪਾਵਾਂਗੇ ਇਹਦੇ 'ਚ ਪੈਰਾਸ਼ੂਟ ਆਇਲ, ਪੈਰਾਸ਼ੂਟ ਵਾਲਾ ਕੋਕੋਨਟ ਆਇਲ।
ਇਸ ਤੋਂ ਬਾਅਦ ਆਪਾਂ ਐਡ ਕਰਾਂਗੇ ਕਰਡ। ਫਰੈਂਡਸ, ਕਰਡ ਸਾਡੇ ਵਾਲਾਂ ਲਈ ਬਹੁਤ ਵਧੀਆ ਕੰਡੀਸ਼ਨਰ ਆ, ਇਹ ਸਾਡੇ ਵਾਲਾਂ ਨੂੰ ਡੈਂਡਰਫ ਤੋਂ ਬਚਾ ਕੇ ਰੱਖਦਾ। ਅਤੇ ਨੈਕਸਟ ਆਪਾਂ ਪਾਵਾਂਗੇ ਕੜੀ ਲੀਵਸ ਦਾ ਜੂਸ। ਹਾਂਜੀ ਫਰੈਂਡਸ, ਇਸ ਹੇਅਰ ਮਾਸਕ ਨੂੰ ਆਪਾਂ ਵੀਕ ਦੇ ਵਿੱਚ ਇੱਕ ਵਾਰ ਲਗਾਉਣਾ ਆ, ਅਤੇ ਇਹਨੂੰ ਆਪਾਂ ਹੇਅਰ ਵਾਸ਼ ਤੋਂ ਪਹਿਲਾਂ ਲਗਾਉਣਾ, ਅਤੇ ਇਹਨੂੰ ਆਪਾਂ 1 ਘੰਟਾ ਲਗਾ ਕੇ ਰੱਖਣਾ। ਬਹੁਤ ਹੀ ਵਧੀਆ ਮਾਸਕ ਆ, ਤੁਹਾਡੇ ਹੇਅਰ ਬਹੁਤ ਵਧੀਆ ਹੋ ਜਾਣਗੇ, ਸੌਫਟ ਹੋ ਜਾਣਗੇ। ਅਤੇ ਅੱਜ ਦੇ ਲਈ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ 'ਚ।